कोई भी पार्टी आ कोई भी बंदा आ जिनी देर वह उम्मीदवार आ उन्नी देर वो बहुत वधिया थोड़े नाल बहुत वधिया उहदी डीलिंग होगी बहुत वधिया गलबात होगी जदों वो एम एल ए बन जा बंदा देख के वोट पाओ इन्होंने शराबा भी वंडनिया ने पुक्कियां भी वंडनिया ने होर भी मतलब लोगों को बहुत तरीके नाल अपने वल खिंचण की कोशिश करनी है खरीदण की कह ले सकते हैं भी कोशिश करनी है जिहड़ा आम आजाद उम्मीदवार हुण आपां आम आदमी पार्टी की गल कर लीए मैं बहुत जगह पर पढ़िया एक मौका दईए आपां केजरीवाल नूं उन्हां दा तकरीबन बहुत यह इश्तहार हर एक जगह पर जगह जगह पर करे पए ने वोट जिहड़ा मुख्यमंत्री का चेहरा आ वह इन्होंने भगवंत मान नूं अनाउंस करता हुण तुसीं इह दसो भी लोकां तों वोटां तां केजरीवाल दे नौते मंग रहे ने सत श्री अकाल जी तुसीं वेख रहे हो बाई जी टीवी ते मैं जस्सी बड़ैच अज असीं मौजूद हाँ जी दराहा शहर के मौजूद हाँ अज असीं तुहानूं मुलाकात साडी बहुत खास अज तुहानूं एक अजिहे शख्स नाल मौजूद हाँ जिन्हां ने एक नहीं दो बारी एम एल ए की चोण लड़ी है कि दराहा दे विच मौजूद हाँ साडे नाल मौजूद ने बरजिंदर सिंह सर बहुत बहुत स्वागत है तुहाडा मेहरबानी जी धन्यवाद जी किदां सर ठीक ठाक हाँ बहुत वधिया जी सर इलैक्शन का टाइम आ चोणा सिर ते ने दराही की स्थिति किवें देखते हो किहड़े कैंडीडेट की दावेदारी देखते हो क्योंकि तुसीं तां खुद चोणा लड़ियां तुहानूं तां ज़्यादा पता होना किन्नी दावेदारी देख देखो दराहे दे विच तकरीबन जिन्ने भी उम्मीदवार खड़े ने अपने आप नूं तां सारे एम एल ए समझते हैं दावेदारी आपां हले किसे दी नहीं कह सकते जी क्यों बहुत टफ कंपीटीशन आ तकोणा मुकाबला हो सकता जी इत्थे पहल हल्के दे विच तकोणा थोड़ा इशारा किन्हां दे वल्ला क्योंकि लखविंदर सिंह लखा जी विधायक रहे ने गे कीता उन्होंने काम कोई विकास जिहड़े आधार ते वोट मंगण वी मैं इह काम कीता मैनूं इस आधार ते तुसीं वोटां पाओ विकास तां देखो जी जिन्नी देर कोई भी पार्टी आ कोई भी बंदा आ जिन्नी देर वो उम्मीदवार आ उन्नी देर वो बहुत वधिया थोड़े नाल बहुत वधिया उहदी डीलिंग होगी बहुत वधिया गलबात होगी जदों वो एम एल ए बन जांदा फिर बिगड़ जांदा इह तुसीं किसी भी एरिए दे विच देख लो ठीक है जी जदों बंदा एम एल ए बन जाता उदों ही बिगड़ता ज जिनी देर हुण सारे कैंडीडेट ने थोनों हर गले ला के भी मिलणगे पर जदों कोई भी एम एल ए इन्हां दे विचों बन जाता भावें किसी भी पार्टी नाल आ उह थोनों गेट तो ही मतलब पहले ही वापस कर देंदे ने लगदा भी उह बिगड़े ने गे बिगड़ते ही ने जी ताही आ बिगड़ जाते हैं वह या तो उन्होंने ये हो जाता भी लोगों दिनत करके वोटा लिया ने हूँ आप लोगों को मिन्नत करा के ही इन्हों के काम करते हैं अच्छा जिदा तुम कह कि मिन्नत करा के वोटा लगे ने तुम भी आजाद चोन लड़ी हैगी दो बारी लड़ी हैगी चोन किमें तजर्बा रहा लोगों के नाल विचरन का किहड़ियां घटना करके किहड़ियां गल्लां करके लोगों ने तुहानूं एक्सैप्ट नहीं किया जां किन्नी तुहानूं वोट धोने नाल भुगतदी सी देखो जिहड़ा मैं आजाद खड़े हाँ उस टाइम साडा इक्को इक मकसद सीगा भी जिहड़े असीं पार्टियां नूं वोटां पाउने आ असीं तां मतलब लोगों नूं इह कहिंदे सी भी तुसीं पार्टियां नूं वोटां ना पाओ बंदा देख के वोट पाओ ठीक है जी भी पार्टियां जिहड़ियां भी तुहानूं वोटां लै जांदियां ने मुड़ के आ के पार्टियां कोई नहीं पुछदियां तुहानूं ठीक है जी असीं इह कहिंदे सी भी जिहड़ा भी पार्टी वाला तुहाडे कोल आउंदा उहनूं तुसीं सवाल जवाब करो तुसीं उहनूं चुण के भेजिआ उहने तुहाडे उम्मीदा दे खरा उतरिया जां नहीं उतरिया असी अपना सानू ये जितण हारन तक कोई मतलब नहीं सी सानू मतलब लोगों सिर्फ एक जागरूक करन तक मतलब सीगा भी लोग जागरूक होण ठीक है जी जिहड़ा भी कोई वोटां लैण आवे उहनूं लोग सवाल जवाब करन ਬਰਜਿੰਦਰ ਨਾਲ ਲੋਕ ਕਿਉਂ ਨਹੀਂ ਜੁੜੇ ਹੈਗੇ ਕੀ ਕਿਹੜੀਆਂ ਤੁਹਾਨੂੰ ਲੱਗਿਆ ਵੀ ਕਿੱਥੇ ਤੁਹਾਡੀ ਕਮੀ ਰਹੇਗੀ ਕਿੱਥੇ ਤੁਹਾਡੀ ਘੱਟ ਰਹੇਗੀ ਕੀ ਤੁਸੀਂ ਇਹ ਮੈਨੀਫੈਸਟੋ ਨਹੀਂ ਬਣਾਇਆ ਵੀ ਲੋਕ ਤੁਹਾਡੇ ਨਾਲ ਜੁੜ ਸਕਣ ਇੱਦਾਂ ਦੀਆਂ ਮੈਨੀਫੈਸਟੋ ਤਾਂ ਸਾਡਾ ਜਿਹੜਾ ਮੈਨੀਫੈਸਟੋ ਸੀਗਾ ਅਗਰ ਲੋਕ ਉਹਦੇ ਪਿੱਛੇ ਲੱਗਦੇ ਤਾਂ ਮੈਂ ਕਹਿੰਦਾ ਕੋਈ ਵੀ ਪਾਰਟੀ ਦੀ ਸਰਕਾਰ ਆਉਂਦੀ ਤਾਂ ਉਹ ਮੈਨੀਫੈਸਟੋ ਸਾਡੇ ਨਾਲ ਪਹਿਲਾਂ ਲਾਗੂ ਹੋਣਾ ਸੀਗਾ ਲੋਕ ਸਾਡੇ ਨਾਲ ਮੈਂ ਤਾਂ ਇਹਨੂੰ ਦੇਖੋ ਜਿਹੜੀ ਵੀ ਇਲੈਕਸ਼ਨ ਆ ਇਹ ਬਹੁਤ ਮਹਿੰਗੀ ਇਲੈਕਸ਼ਨ ਹੋ ਚੁੱਕੀ ਆ ਠੀਕ ਆ ਸਾਡੇ ਕੋਲ ਫਾਈਨੈਂਸ਼ੀਅਲੀ ਨਾ ਤਾਂ ਸਾਡੇ ਕੋਲ ਕੋਈ ਸਾਨੂੰ ਫੰਡ ਦੇਣ ਵਾਲੇ ਬੰਦੇ ਸੀਗੇ ਅਸੀਂ ਆਪਣੇ ਲੈਵਲ 'ਤੇ ਹੀ ਜਿੰਨਾ ਕੁ ਮਤਲਬ ਲੜ ਸਕਦੇ ਸੀਗੇ ਉਨਾ ਕੁ ਲੜਿਆ ਹਾਂ ਸਾਨੂੰ ਇੰਨੀ ਉਮੀਦ ਹੈਗੀ ਆ ਵੀ ਜਿੰਨਾ ਵੀ ਸਾਨੂੰ ਬੰਦਿਆਂ ਨੇ ਵੋਟਾਂ ਪਾਈਆਂ ਅਸੀਂ ਉਹਨਾਂ ਨੂੰ ਬਹੁਤ ਸਮਝਦਾਰ ਬੰਦਿਆਂ ਦੇ ਵਿੱਚ ਗਿਣਦੇ ਸੀਗੇ ਵੀ ਉਹ ਵਾਕਈ ਇਹ ਚੀਜ਼ ਚਾਹੁੰਦੇ ਨੇ ਵੀ ਬਦਲਾਅ ਆਉਣਾ ਚਾਹੀਦਾ ਆ ਅੱਛਾ ਜਦੋਂ ਤੁਸੀਂ ਖਰਚੇ ਦੀ ਗੱਲ ਕੀਤੀ ਆ ਕਿੰਨਾ ਖਰਚਾ ਆ ਜਾਂਦਾ ਚੋਣਾਂ 'ਤੇ ਕਿਉਂਕਿ ਮੈਨੂੰ ਲੱਗਦਾ ਕਿ ਹਰ ਬੰਦਾ ਕਹਿੰਦਾ ਚਲੋ ਕਾਗਜ਼ ਭਰ ਦਈਏ ਇਹ ਹਰ ਇੱਕ ਬੰਦੇ ਦੇ ਬਜਟ ਦੇ ਵਿੱਚ ਹੀ ਕੰਮ ਹੁੰਦਾ ਜਾਂ ਬਹੁਤ ਜ਼ਿਆਦਾ ਖਰਚਾ ਹੁੰਦਾ ਗਾ ਦੇਖੋ ਇਹ ਤਾਂ ਤੁਹਾਡੇ 'ਤੇ ਡਿਪੈਂਡ ਕਰਦਾ ਜੀ ਜਿਹੜਾ ਬੰਦਾ ਖੜਦਾ ਆ ਉਹਨੇ ਸੋਚ ਕੇ ਕਰਨਾ ਆ ਵੀ ਮੈਂ ਕਿੰਨਾ ਖਰਚਾ ਕਰਨਾ ਆ ਜਿੱਤ ਹਾਰ ਤਾਂ ਇੱਕੇ ਬੰਦੇ ਦੀ ਹੋਣੀ ਆ ਪਾਰਟੀਆਂ ਨੇ ਵੱਡੀਆਂ ਪਾਰਟੀਆਂ ਨੇ ਇਹਨਾਂ ਕੋਲ ਚੋਣ ਫੰਡ ਬਹੁਤ ਆਉਂਦੇ ਨੇ ਇਹਨਾਂ ਨੇ ਸ਼ਰਾਬਾਂ ਵੀ ਵੰਡਣੀਆਂ ਨੇ ਪੁੱਕੀਆਂ ਵੀ ਵੰਡਣੀਆਂ ਨੇ ਹੋਰ ਵੀ ਮਤਲਬ ਲੋਕਾਂ ਨੂੰ ਬਹੁਤ ਤਰੀਕੇ ਨਾਲ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਨੀ ਆ ਖਰੀਦਣ ਦੀ ਕਹਿ ਲੈ ਸਕਦੇ ਹਾਂ ਵੀ ਕੋਸ਼ਿਸ਼ ਕਰਨੀ ਆ ਜਿਹੜਾ ਆਮ ਆਜ਼ਾਦ ਉਮੀਦਵਾਰ ਆ ਮੇਰੇ ਵਰਗਾ ਦੁਕਾਨਦਾਰ ਬੰਦਾ ਕਰਨ ਵਾਲਾ ਠੀਕ ਹੈ ਜੀ ਕਾਗਜ਼ ਤਾਂ ਅਸੀਂ ਭਰ ਦਿੰਦੇ ਹਾਂ ਕਿਉਂ ਸਾਡੇ ਦਿਲ ਦੇ ਵਿੱਚ ਬਲਬਲੇ ਹੁੰਦੇ ਨੇ ਵੀ ਅਸੀਂ ਕੁਛ ਨਾ ਕੁਛ ਕਰਕੇ ਦਿਖਾਈਏ ਸਾਨੂੰ ਅਸੀਂ ਦੇਖੋ ਅੱਜ ਅਸੀਂ ਇੱਥੋਂ ਰੋਡ ਤੋਂ ਨਿਕਲਦੇ ਹਾਂ ਸਾਨੂੰ ਬੜੀ ਤਕਲੀਫ ਹੁੰਦੀ ਹੈ ਜਦੋਂ ਉੱਥੇ ਟੋਏ ਪਏ ਨੇ ਕੋਈ ਉੱਥੇ ਨਾ ਬੋਲਣ ਵਾਲਾ ਨਾ ਕੋਈ ਕੰਮ ਕਰਨ ਵਾਲਾ
ਅਸੀਂ ਜਿਹੜੇ ਵਿਧਾਇਕ ਬਣਾ ਕੇ ਭੇਜਦੇ ਹਾਂ ਉਹ ਵਿਧਾਇਕ ਤਾਂ ਇਸ ਤਰ੍ਹਾਂ ਦੇ ਹੋਣ, ਅਫਸਰਾਂ ਨੂੰ ਜ਼ਿੰਮੇਵਾਰ ਉਹ ਬਣਾਉਣ। ਹੁਣ ਜਿਹੜੇ ਵਿਧਾਇਕ ਨੇ ਉਹਨਾਂ ਨੇ ਕੀ ਕਰਿਆ ਹੋਇਆ, ਤੁਹਾਨੂੰ ਕਿਸੇ ਥਾਣੇ ਚਲੇ ਜਾਓ, ਤਹਿਸੀਲ 'ਚ ਚਲੇ ਜਾਓ, ਤੁਹਾਨੂੰ MLA ਕੋਲੋਂ ਜਾਂ ਕਿਸੇ ਪ੍ਰਧਾਨ ਕੋਲੋਂ ਫੋਨ ਕਰਾ ਕੇ ਤੁਹਾਡਾ ਤਾਂ ਕੰਮ ਹੋਣਾ ਚਾਹੀਦਾ। ਇਹ ਆ ਵੀ ਜਿਹਨੂੰ MLA ਸਾਡੇ ਲੋਕਾਂ ਨੇ ਚੁਣ ਕੇ ਭੇਜਿਆ ਉਹਦਾ ਡਰ ਇੰਨਾ ਹੋਵੇ ਅਫਸਰ ਦੇ ਮਨ ਦੇ ਵਿੱਚ, ਉਹ ਜਦੋਂ ਕੋਈ ਵੀ ਆਮ ਬੰਦਾ ਵੀ ਜਾਵੇ ਦਫ਼ਤਰ ਦੇ ਵਿੱਚ ਕੰਮ ਕਰਾਉਣ, ਉਹਦਾ ਸਾਰੇ ਕੰਮ ਛੱਡ ਕੇ ਜਵਾਬਦੇਹ ਹੋਵੇ ਅਫਸਰ ਵੀ ਉਹਨੇ ਕੰਮ ਨਹੀਂ ਕੀਤਾ ਤਾਂ ਕੀ ਉਹਦਾ ਰੀਜ਼ਨ ਸੀਗਾ। ਕਿਹੜੀਆਂ ਗੱਲਾਂ ਕਰਕੇ ਤੁਹਾਨੂੰ ਸਿਆਸਤ 'ਚ ਆਉਣਾ ਪਿਆ? ਮੈਂ ਦੇਖਿਆ ਤੁਹਾਡਾ ਕਾਰੋਬਾਰ ਚੰਗਾ, ਤੁਹਾਡਾ ਕਾਰੋਬਾਰ ਹੈ, ਵਧੀਆ ਚੱਲਦਾ ਗਾ, ਤੁਹਾਨੂੰ ਕੀ ਤੁਹਾਨੂੰ ਲੱਗਿਆ ਵੀ ਸਿਆਸਤ ਦੇ ਵਿੱਚ ਆਈਏ? ਚਲੋ ਆਪਾਂ ਵੀ ਦੇਖੀਏ ਤਜਰਬਾ। ਸਿਆਸਤ ਦੇ ਵਿੱਚ ਦੇਖੋ, ਮੈਂ ਜਿਹੜੀ ਗੱਲ ਤੁਹਾਨੂੰ ਪਹਿਲਾਂ ਕਹਿ ਕੇ ਹਟੇ ਹਾਂ, ਜਦੋਂ ਕਿਸੇ ਦੇ ਨਾਲ ਅਸੀਂ ਦੇਖਦੇ ਹਾਂ ਵੀ ਸਾਡਾ ਟੈਕਸ ਭਰਾਇਆ, ਅਸੀਂ ਟੈਕਸ ਭਰਾਉਂਦੇ ਹਾਂ, ਸਾਡੇ ਟੈਕਸ ਦਾ ਪੈਸਾ ਜਿਹੜਾ ਸਹੀ ਤਰੀਕੇ ਨਾਲ ਨਹੀਂ ਵਰਤਿਆ ਜਾਂਦਾ, ਲੋਕਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ, ਹਾਲਾਂਕਿ ਅਗਰ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ ਤਾਂ ਸਰਕਾਰ ਦਾ ਵੀ ਫਰਜ਼ ਬਣਦਾ ਆ ਕਿ ਉਹ ਕੋਈ ਨਾ ਕੋਈ ਜਿਹੜੇ ਟੈਕਸ ਦਾਤਾ ਨੇ ਉਹਨਾਂ ਨੂੰ ਕੋਈ ਨਾ ਕੋਈ ਸਹੂਲਤ ਦੇਣ। ਇਹ ਤਾਂ ਉਲਟਾ ਟੈਕਸ ਵੀ ਅਸੀਂ ਭਰਾਉਣਾ, ਲਾਈਨਾਂ ਦੇ ਵਿੱਚ ਵੀ ਅਸੀਂ ਲੱਗਣਾ ਆ, ਫਿਰ ਵੀ ਦੁਕਾਨਦਾਰਾਂ ਨੂੰ ਇਹਨਾਂ ਨੇ ਚੋਰ ਬਣਾਇਆ ਹੋਇਆ ਵੀ ਇਹ ਤਾਂ ਚੋਰ ਨੇ। ਤੁਸੀਂ ਆਪਣੇ ਕਹਿ ਸਕਦੇ ਆਪਣੇ ਵਪਾਰ ਤੋਂ, ਆਪਣੇ ਕਾਰੋਬਾਰ ਤੋਂ ਇੱਕ ਤੁਸੀਂ ਸੇਧ ਲੈ ਕੇ ਫਿਰ ਸਿਆਸਤ ਦੇ ਵਿੱਚ ਆਇਓ ਵੀ ਮੈਂ ਇਹ ਚੀਜ਼ ਦਾ ਸੁਧਾਰ ਕਰਨਾ ਆਪਦੇ ਕਿੱਤੇ ਨੂੰ ਲੈ ਕੇ। ਕਾਰੋਬਾਰ ਤੋਂ ਲਾ ਲਓ ਤੁਸੀਂ, ਚਾਹੇ ਮੈਂ ਜਿਹੜੀ ਤੁਹਾਨੂੰ ਗੱਲ ਪਹਿਲਾਂ ਕਹਿ ਕੇ ਹਟੇ ਹਾਂ, ਕਿਸੇ ਆਪਾਂ ਦਫ਼ਤਰ ਦੇ ਵਿੱਚ ਜਾਂਦੇ ਹਾਂ ਕੰਮ ਕਰਾਉਣ ਵਾਸਤੇ, ਉੱਥੇ ਵੀ ਸਾਨੂੰ ਕਿਸੇ ਨਾ ਕਿਸੇ ਦੀ ਸਿਫਾਰਿਸ਼ ਪਾਉਣੀ ਪੈਂਦੀ ਆ, ਤੁਹਾਨੂੰ ਕੋਈ ਥਾਣੇ ਦੇ ਵਿੱਚ ਕੰਮ ਆ, ਤੁਹਾਡੀ ਆਪਣੀ ਇਕੱਲੇ ਦੀ ਹਿੰਮਤ ਨਹੀਂ ਪੈਣੀ ਵੀ ਤੁਸੀਂ ਥਾਣੇ ਦੇ ਵਿੱਚ ਜਾ ਕੇ, ਹਾਲਾਂਕਿ ਜਿਹੜੇ ਵੀ ਕੋਈ ਵੀ ਅਫਸਰ ਨੇ ਉਹ ਸਾਡੇ ਨੇ, ਪਬਲਿਕ ਸਰਵੈਂਟ ਨੇ, ਉਹ ਸਾਡੇ ਨੌਕਰ ਨੇ, ਉਹਨਾਂ ਦਾ ਸਾਡੇ ਕੰਮ ਕਰਨ ਵਾਸਤੇ ਉਹਨਾਂ ਨੂੰ ਰੱਖਿਆ ਗਿਆ ਆ, ਅਸੀਂ ਉਹਨਾਂ ਤੋਂ ਕੰਮ ਕਰਾਉਣ ਵਾਸਤੇ, ਜਾਇਜ਼ ਕੰਮ ਕਰਾਉਣ ਵਾਸਤੇ ਵੀ ਉਹਨਾਂ ਨੂੰ ਸਿਫਾਰਿਸ਼ਾਂ ਲਵਾਉਣੀਆਂ ਪੈਂਦੀਆਂ ਨੇ। ਇਸ ਵਾਰ ਤੁਸੀਂ ਚੋਣਾਂ ਕਿਉਂ ਨਹੀਂ ਲੜਿਆ? ਕਿਸੇ ਪਾਰਟੀ ਨੇ ਕਿ ਤੁਹਾਨੂੰ ਦਬਾਅ ਪਾਤਾ ਵੀ ਨਹੀਂ ਇਸ ਵਾਰ ਚੋਣਾਂ ਨਾ ਲੜੋ, ਇਸ ਵਾਰ ਸਾਨੂੰ ਸਮਰਥਨ ਦਿਓ? ਨਹੀਂ, ਪਾਰਟੀ ਨੇ ਤਾਂ ਨਹੀਂ ਦਬਾਅ ਪਾਇਆ ਜੀ, ਮੈਂ ਤੁਹਾਨੂੰ ਕੋਈ ਮੰਦਾ ਜ਼ਿਆਦਾ ਸੀਗਾ, ਇਸ ਕਰਕੇ ਮੇਰੇ ਕੋਲ ਫੰਡ ਤਾਂ ਆਪਾਂ ਨੂੰ ਕਿਸੇ ਨੇ ਦੇਣਾ ਨਹੀਂ ਸੀਗਾ, ਠੀਕ ਹੈ ਜੀ, ਲੋਕਡਾਊਨ ਕਰਕੇ ਮੰਦਾ ਸੀਗਾ ਅਤੇ ਮੇਰੇ ਕੋਲ ਫਿਰ ਜਿਹੜਾ ਚੋਣ ਦਾ ਖਰਚਾ ਸੀਗਾ ਉਹ ਨਿਕਲ ਨਹੀਂ ਸਕਿਆ। ਅੱਛਾ, ਮੈਂ ਤੁਸੀਂ ਆਪਾਂ ਜ਼ਿਕਰ ਕੀਤਾ ਸੀ, ਤੁਸੀਂ ਖਰਚੇ ਦਾ ਦੱਸਿਆ ਨਹੀਂ ਵੀ ਕਿੰਨਾ ਕੁ ਖਰਚਾ, ਤੁਸੀਂ ਕਿੰਨਾ ਖਰਚ ਲੱਗਦਾ ਉਹ ਤਾਂ, ਚਾਹੇ ਆਪਾਂ ਕਰੋੜਾਂ ਲਾ ਦਈਏ, ਤੁਹਾਡੇ ਹਿਸਾਬ ਨਾਲ ਤੁਸੀਂ ਕਿੰਨਾ ਖਰਚਦਾ ਹਾਲੇ ਤੱਕ ਚੋਣਾਂ ਦੇ ਵਿੱਚ? ਦੋ ਵਾਰੀ ਚੋਣ ਲੜੀ ਹੈਗੀ। ਮੈਂ ਤਾਂ ਦੇਖੋ ਜੀ 25-30 ਹਜ਼ਾਰ ਰੁਪਈਆ ਮੈਕਸੀਮਮ ਖਰਚਦਾ ਹਾਂ, ਪੈਸੇ ਖਰਚਣ ਦਾ ਜਿਹੜਾ ਮੇਰਾ ਮਤਲਬ ਇਹ ਆ ਵੀ ਸਿਰਫ ਜਿਹੜੇ ਮਤਲਬ ਸਾਡੇ ਵਰਗੇ ਯਾਦ ਬੰਦੇ ਨੇ ਜਾਂ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਨੇ, ਸਾਡਾ ਮਕਸਦ ਤਾਂ ਹੁੰਦਾ ਲੋਕਾਂ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣ ਦਾ, ਨਾ ਕਿ ਅਸੀਂ ਪੈਸਿਆਂ ਦੇ ਨਾਲ ਇਲੈਕਸ਼ਨ ਲੜਨੀ ਆ। ਅਸੀਂ ਤਾਂ ਸਿਰਫ ਇਸ਼ਤਿਹਾਰ ਛਪਾਉਂਦੇ ਹਾਂ ਜਿਹਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੇ ਹੀ ਸਾਰਾ ਕੁਝ ਉਹ ਪ੍ਰਿੰਟ ਕਰਵਾਉਂਦੇ ਹਾਂ, ਉਹ ਤੋਂ ਬਿਨਾਂ ਸਾਨੂੰ ਹੋਰ ਕੋਈ ਖਰਚੇ ਦੀ ਲੋੜ ਨਹੀਂ ਹੈ। ਅਸੀਂ ਕਿਹੜਾ ਕਿਸੇ ਨੂੰ ਦਾਰੂ ਦੇਣੀ ਆ, ਕਿਉਂ ਜੇ ਸਾਡੇ ਮਨ ਦੇ ਵਿੱਚ ਆ ਅਗਰ ਅਸੀਂ MLA ਬਣ ਜਾਂਦੇ ਹਾਂ ਤਾਂ ਅਸੀਂ ਨੈਚੁਰਲੀ ਲੋਕਾਂ ਦੀ ਸੇਵਾ ਕਰਾਂਗੇ। ਜਿਹੜਾ ਬਿਨਾਂ ਪੈਸੇ ਖਰਚੇ MLA ਬਣੂਗਾ, ਮੈਥੋਂ ਤੁਸੀਂ ਜਿੱਥੇ ਮਰਜ਼ੀ ਲਿਖਾ ਲਓ, ਉਹ 110% ਲੋਕਾਂ ਦੀ ਸੇਵਾ ਕਰੂਗਾ, ਉਹਨੂੰ ਕਿਸੇ ਕਿਸਮ ਦਾ ਕੋਈ ਲਾਲਚ ਨਹੀਂ ਹੋਣਾ ਕਿ ਉਹਨੇ ਕਿਹੜੋ ਕੋਈ ਇਨਵੈਸਟਮੈਂਟ ਕਰੀ ਆ। ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨਾਂ ਨੇ ਲੋਕਾਂ ਨੇ ਇਹਨੂੰ ਵਪਾਰ ਬਣਾ ਲਿਆ, ਇਹਨਾਂ ਦੀ ਇਨਵੈਸਟਮੈਂਟ ਆ, ਜਿਹਨੇ 20 ਲੱਖ ਰੁਪਈਆ ਇਨਵੈਸਟਮੈਂਟ ਕਰਤੀ ਇਹਦੇ ਵਿੱਚ, ਉਹਨੇ 20 ਲੱਖ ਦਾ ਦੇਖੋ ਤੁਸੀਂ 5 ਸਾਲ ਦੇ ਵਿੱਚ 40 ਲੱਖ ਰੁਪਇਆ ਬਣਾਉਣਾ। ਹੁਣ ਜਿਹਨੇ ਅਸੀਂ ਪੂਰੇ ਕਰੂ ਗਈ ਬੰਦਾ, ਹਾਂ ਬਿਲਕੁਲ ਜੀ। ਅੱਛਾ, ਤੁਸੀਂ ਮਤਲਬ ਤੁਸੀਂ ਇੱਕ ਕਾਰੋਬਾਰੀ ਬੰਦੇ ਹੋਗੇ, ਜੇ ਆਪਾਂ ਚੋਣ ਲੜਨੀ ਤਾਂ ਆਪਾਂ ਲੋਕਾਂ ਦੇ ਵਿੱਚ ਵਿਚਰਨਾ ਪੈਣਾ, ਚਾਹੇ ਉਹ ਕਿਸੇ ਸੰਸਥਾ ਦੇ ਥਰੂ ਲਾ ਲਓ, ਚਾਹੇ ਲੋਕਾਂ ਦੀ ਸੇਵਾ ਕਰੀਏ, ਤੁਹਾਨੂੰ ਇੰਨਾ ਸਮਾਂ ਮਿਲਦਾ ਜੀ ਪਹਿਲਾਂ ਤੁਸੀਂ ਲੋਕਾਂ ਦੇ ਨਾਲ ਵਿਚਰੇ ਹੋਗੇ? ਨਹੀਂ, ਤੁਸੀਂ ਆਪਣਾ ਗਰਾਊਂਡ ਤਿਆਰ ਕੀਤਾ ਸੀ? ਬਿਲਕੁਲ ਜੀ, ਗਰਾਊਂਡ ਸਾਡੀ ਇੱਕ ਸੰਸਥਾ ਬਣੀ ਹੈ ਯੂਥ ਫੋਰਮ ਦਰਾਹਾ, ਉਹਦੇ ਵਿੱਚ ਸਾਡੇ ਬਹੁਤ ਵਧੀਆ ਐਕਟਿਵ ਮੈਂਬਰ ਨੇ। ਅਸੀਂ ਦੁਕਾਨ ਤਾਂ ਚਲੋ ਰੁਜ਼ਗਾਰ ਦਾ ਸਾਧਨ ਆ ਸਾਡਾ ਇਹ, ਠੀਕ ਹੈ ਜੀ, ਅਸੀਂ ਇਹਨੂੰ ਵੀ ਬੰਦ ਨਹੀਂ ਕਰ ਸਕਦੇ। ਮੇਰਾ ਬ੍ਰਦਰ ਹੁੰਦਾ ਉਹ ਇੱਥੇ ਦੁਕਾਨ 'ਤੇ ਬੈਠਦਾ, ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਸਾਨੂੰ ਫ੍ਰੀ ਹਾਂ ਅਸੀਂ ਇਸ ਗੱਲੋਂ ਸੇਵਾ ਕਰਨ ਵਾਸਤੇ। ਕਦੇ ਕਿਸੇ ਪਾਰਟੀ ਨਾਲ ਜੁੜੇ ਹੋ ਤੁਸੀਂ? ਅਕਾਲੀ ਦਲ ਨਾਲ ਲੜੀ, ਕਿਸੇ ਆਮ ਆਦਮੀ ਪਾਰਟੀ ਨਾਲ ਲੜੀਏ, ਜਾਓ ਕਿਸੇ ਵੀ ਪਾਰਟੀ ਨਾਲ ਤੁਸੀਂ ਜੁੜੇ? ਨਹੀਂ, ਪਾਰਟੀ ਨਾਲ ਨਹੀਂ ਮੈਂ ਜੁੜਿਆ ਕਿਸੇ ਨਾਲ, ਮੈਂ ਇੱਕ ਵਾਰ ਸਾਹਨੇ ਵਾਲਾ ਹਲਕੇ ਤੋਂ ਇਲੈਕਸ਼ਨ ਲੜੀ ਸੀਗੀ, ਉਸ ਟਾਈਮ ਮੇਰਾ ਕੋਈ ਦੋਸਤ ਸੀਗਾ, ਉਹਨੇ ਮੈਨੂੰ ਕਿਹਾ ਵੀ ਚੱਲ ਤੈਨੂੰ ਨੈਸ਼ਨਲਿਸਟ ਕਾਂਗਰਸ ਪਾਰਟੀ ਦੀ ਟਿਕਟ ਦਵਾ ਦਿੰਦੇ ਹਾਂ, ਠੀਕ ਹੈ ਜੀ, ਅਤੇ ਉਹਨਾਂ ਨੇ ਮੈਨੂੰ ਉਦੋਂ ਟਿਕਟ ਦਵਾਤੀ ਸੀਗੀ ਨੈਸ਼ਨਲਿਸਟ ਕਾਂਗਰਸ ਪਾਰਟੀ ਦੀ, ਬਸ ਉਹੀ ਮੈਂ ਪਾਰਟੀ ਜੁਆਇਨ ਨਹੀਂ ਸੀ ਕਰੀ ਪਾਰਟੀ ਕੋਈ, ਠੀਕ ਹੈ ਜੀ, ਸਿਰਫ ਬਸ ਚੋਣ ਲੜੀ ਸੀ, ਕਿਉਂ ਮੈਨੂੰ ਇੱਕ ਪਲੇਟਫਾਰਮ ਚਾਹੀਦਾ ਸੀਗਾ ਉਸ ਟਾਈਮ, ਅਤੇ ਮੈਂ ਉਹ ਪਲੇਟਫਾਰਮ ਲਿਆ ਸੀ, ਪਰ ਇਹਨੂੰ ਆਪਾਂ ਪਾਰਟੀ ਦੇ ਨਾਲ ਨਹੀਂ ਉਹ ਕਰ ਸਕਦੇ। ਲੱਗਦਾ ਨਹੀਂ ਕਿ ਕੋਈ ਤੁਹਾਨੂੰ ਪਲੇਟਫਾਰਮ ਲੈ ਲੈਣਾ, ਜੇ ਤੁਹਾਡੀ ਇੱਛਾ ਰਾਜਨੀਤੀ ਦੇ ਵਿੱਚ ਉਹੀ ਤੁਹਾਡੀ ਇੱਛਾ ਵੀ ਕਿਸੇ ਪਾਰਟੀ ਨਾਲ ਜੁੜ ਜਾਈਏ ਆਪਾਂ, ਚਲੋ ਫਿਰ ਆਪਣੀ ਇੱਛਾ ਜ਼ਾਹਿਰ ਕਰ ਸਕਦੇ ਰਾਜਨੀਤੀ ਦੇ ਨਾਲ? ਦੇਖੋ ਜਿਹੜੇ ਸੀਨੀਅਰ ਲੀਡਰ ਨੇ, ਹੁਣ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਮੈਂ ਬਹੁਤ ਜਗ੍ਹਾ 'ਤੇ ਪੜ੍ਹਿਆ, ਇੱਕ ਮੌਕਾ ਦਈਏ ਆਪਾਂ ਕੇਜਰੀਵਾਲ ਨੂੰ, ਉਹਨਾਂ ਦਾ ਤਕਰੀਬਨ ਬਹੁਤ ਇਹ ਇਸ਼ਤਿਹਾਰ ਹਰ ਇੱਕ ਜਗ੍ਹਾ 'ਤੇ ਜਗ੍ਹਾ 'ਤੇ ਕਰੇ ਪਏ ਨੇ। ਜਿਹੜਾ ਮੁੱਖ ਮੰਤਰੀ ਦਾ ਚਿਹਰਾ ਆ ਉਹ ਇਹਨਾਂ ਨੇ
ਹੁਣ ਤੁਸੀਂ ਇਹ ਦੱਸੋ ਵੀ ਲੋਕਾਂ ਤੋਂ ਵੋਟਾਂ ਤਾਂ ਕੇਜਰੀਵਾਲ ਦੇ ਨਾਂ ਤੇ ਮੰਗ ਰਹੇ ਨੇ ਉਹ ਤਾਂ ਭਗਵੰਤ ਮਾਨ ਦੇ ਥੱਲੇ ਨਾਲ ਉਹਨਾਂ ਨੇ ਲਿਖਤਾ ਨਾ ਉਹਨਾਂ ਨੇ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਨਹੀਂ ਦਿਮਾਗੇ ਤਾਂ ਮੌਕਾ ਨੂੰ ਜਿੱਦਾਂ ਤੁਸੀਂ ਪਾਰਟੀ ਦੀ ਗੱਲ ਕਰੀ ਆ ਪਾਰਟੀ ਜਿੰਨੀ ਦੇਰ ਸਾਡੇ ਆਪਣੇ ਅਸੀਂ ਜੇ ਪਾਰਟੀ ਕੋਈ ਜੁਆਇਨ ਕਰਦੇ ਹਾਂ ਜਿਹੜੇ ਸਾਡੇ ਆਪਣੇ ਨਿੱਜੀ ਵਿਚਾਰ ਨੇ ਉਹ ਅਸੀਂ ਨਹੀਂ ਰੱਖ ਸਕਦੇ ਲੋਕਾਂ ਦੇ ਵਿੱਚ ਨਾ ਅਸੀਂ ਫ੍ਰੀ ਹੋ ਕੇ ਕਿਸੇ ਵੀ ਨਿੱਜੀ ਤੌਰ ਤੇ ਗੱਲ ਕਰ ਸਕਦੇ ਹਾਂ ਕਿਉਂ ਅਗਰ ਅਸੀਂ ਅਕਾਲੀ ਦਲ ਦੇ ਵਿੱਚ ਜਾਂਦੇ ਹਾਂ ਕਾਂਗਰਸ ਦੇ ਵਿੱਚ ਜਾਂਦੇ ਹਾਂ ਜਿਹੜੀ ਪਾਰਟੀ ਦੇ ਵਿੱਚ ਵੀ ਜਾਂਦੇ ਹਾਂ ਸਾਨੂੰ ਉਹਦੀ ਵਿਚਾਰਧਾਰਾ ਮੁਤਾਬਕ ਚੱਲਣਾ ਪੈਣਾ ਅਗਰ ਉਹਨਾਂ ਦੀ ਇੱਕ ਦੂਜੇ ਨਾਲ ਖਿੱਚੋਤਾਣ ਵਾਲੀ ਹੋ ਗਈ ਤਾਂ ਸਾਨੂੰ ਵੀ ਨੈਚੁਰਲੀ ਉਦਾਂ ਹੀ ਚੱਲਣਾ ਪੈਣਾ ਜੀ ਤੁਹਾਨੂੰ ਲੱਗਦਾ ਵੀ ਤੁਹਾਡੀ ਵਿਚਾਰਧਾਰਾ ਕਿਸੇ ਨਾਲ ਮਿਲੀ ਨਹੀਂ ਹੈਗੀ ਤਿੰਨਾਂ ਚੋਂ ਕਿਸੇ ਪਾਰਟੀ ਨਾਲ ਤੁਹਾਡੀ ਵਿਚਾਰਧਾਰਾ ਨਹੀਂ ਮੇਲ ਕਰਦੀ ਹੈਗੀ ਕਿਉਂਕਿ ਆਮ ਆਦਮੀ ਪਾਰਟੀ ਸੋਚਿਆ ਜਾਵੇ ਉਹ ਕਹਿੰਦੇ ਉਹਨਾਂ ਦੀ ਵਿਚਾਰਧਾਰਾ ਵੱਖਰੀ ਹੈ ਕਹਿੰਦੇ ਅਸੀਂ ਇਸ ਆਧਾਰ ਤੇ ਕੰਮ ਕਰਾਂਗੇ ਵਪਾਰੀਆਂ ਨੂੰ ਵੀ ਉਹਨਾਂ ਤਾਂ ਹੁਣ ਕਹਿੰਦਾ ਕਿ ਵਪਾਰੀਆਂ ਨੂੰ ਵੀ ਅਸੀਂ ਕੰਮ ਕਰਾਂਗੇ ਅਸੀਂ ਮਜ਼ਦੂਰਾਂ ਦੇ ਲਈ ਕੰਮ ਕਰਾਂਗੇ ਅਸੀਂ ਕਿਸਾਨਾਂ ਦੇ ਲਈ ਕੰਮ ਕਰਾਂਗੇ ਤੁਹਾਡੀ ਵਿਚਾਰਧਾਰਾ ਨਹੀਂ ਰਲਦੀ ਉਹਨਾਂ ਵਿਚਾਰਧਾਰਾ ਦੇਖੋ ਹੁਣ ਜਿਹੜੀਆਂ ਪਾਰਟੀਆਂ ਨੇ ਹੁਣ ਹਲਕਾ ਬੈਲ ਦੇ ਵਿੱਚ ਇੱਕ ਬੰਦਾ 5 ਸਾਲ ਤੋਂ ਲਗਾਤਾਰ ਮਿਹਨਤ ਕਰ ਰਿਹਾ ਠੀਕ ਹੈ ਜੀ ਉਹਨੂੰ ਬਾਈਪਾਸ ਕਰਕੇ ਨਵਾਂ ਬੰਦੇ ਨੇ ਪਾਰਟੀ ਜੁਆਇਨ ਕਰ ਲਈ ਉਹਨੂੰ ਟਿਕਟ ਦਿੱਤੀ ਕਿਹੜੀ ਪਾਰਟੀ ਦਾ ਤੁਸੀਂ ਮੈਨੂੰ ਬੇਸ ਹੈਗਾ ਤੁਸੀਂ ਦੱਸੋ ਜਿਹੜੇ ਪਾਰਟੀ ਵਾਲੇ ਆਪਣੇ ਵਰਕਰ ਦੀ ਕਦਰ ਕਰਨ ਉਹ ਬੰਦਾ 5 ਸਾਲ ਮਿਹਨਤ ਕਰਦਾ ਰਹਿੰਦਾ ਜੁੱਤੀਆਂ ਘਸਾਉਂਦਾ ਰਹਿੰਦਾ ਆਪਣੀਆਂ ਉਹਨੂੰ ਮੌਕੇ 'ਤੇ ਆ ਕੇ ਮਤਲਬ ਇੱਕਦਮ ਜਿਵੇਂ ਦੁੱਧ ਦੇ ਵਿੱਚੋਂ ਵਾਲ ਕੱਢ ਕੇ ਸਿੱਟਦੇ ਨੇ ਓਕਣ ਸਿੱਟ ਦਿੰਦੇ ਨੇ ਤੁਹਾਨੂੰ ਲੱਗਦਾ ਮਨਿੰਦਰ ਸਿੰਘ ਗਿਆਸਪੁਰਾ ਉਹ ਕਿਤੇ ਬਾਹਰੋਂ ਆਏ ਨੇਗੇ ਪਹਿਲਾਂ ਨਹੀਂ ਵਿਚਰੇ ਲੋਕਾਂ ਦੇ ਵਿੱਚੋਂ ਨਹੀਂ ਪਹਿਲਾਂ ਸੀਗੇ ਉਹ ਬੈਂਸ ਸਾਹਿਬ ਨਾਲ ਸੀਗੇ ਉਹ ਮਨਮਿੰਦਰ ਸਿੰਘ ਗਿਆਸਪੁਰਾ ਬੈਂਸ ਸਾਹਿਬ ਨਾਲ ਸੀਗੇ ਵਧੀਆ ਬੰਦੇ ਮੈਂ ਤੁਹਾਨੂੰ ਪਹਿਲਾਂ ਜਿੱਦਾਂ ਦੱਸ ਕੇ ਟਾਂ ਜਿੰਨੀ ਦੇਰ ਕੋਈ ਵੀ ਬੰਦਾ ਉਮੀਦਵਾਰ ਆ ਉਨੀ ਦੇਰ ਉਹ ਵਧੀਆ ਆ ਜਦੋਂ MLA ਬਣ ਗਿਆ ਵਿਗੜਦਾ ਹੀ ਉਦੋਂ ਆ ਉਹ ਜਿਹੜਾ ਮਰਜ਼ੀ ਤੁਸੀਂ MLA ਬਣਾ ਲਓ ਤੁਸੀਂ ਆਪ ਪੱਤਰਕਾਰ ਹੋ ਤੁਸੀਂ ਇਹਨੂੰ ਚੀਜ਼ ਨੂੰ ਨੋਟ ਕਰਕੇ ਦੇਖ ਲਓ ਮੇਰੀ ਨੂੰ ਜਦੋਂ ਮਰਜ਼ੀ ਤੁਸੀਂ ਵਿਗੜਦੇ ਤੁਸੀਂ MLA ਜਿੱਦੇ ਨਾ ਮੈਂ ਤਾਂ ਕੀ ਵਿਗੜਨਾ ਸੀਗਾ ਮੈਂ ਤਾਂ ਪਹਿਲਾਂ ਹੀ ਵਿਗੜਿਆ ਹੋਇਆ ਤੁਸੀਂ ਜ਼ਿਕਰ ਕੀਤਾ ਵੀ ਕੋਈ ਹੋਵੇ ਬੰਦਾ ਵਿਗੜਦਾ ਫਿਰ ਤੁਸੀਂ ਵੀ ਵਿਗੜ ਜਾਣਾ ਜੇ ਜਿੱਤ ਜਾਂਦੇ ਤੁਸੀਂ ਅਸੀਂ ਦੇਖੋ ਜਿਹੜੀ ਹੁਣ ਆਜ਼ਾਦ ਉਮੀਦਵਾਰ ਦੀ ਮੈਂ ਗੱਲ ਕਰਦਾ ਹਾਂ ਆਜ਼ਾਦ ਉਮੀਦਵਾਰ ਦੇ ਜਵਾਨ ਆਪਣੀ ਲੱਗੀ ਹੋਈ ਆ ਠੀਕ ਹੈ ਜੀ ਦਿਲ ਉਹਦਾ ਆਪਣਾ ਆ ਜਿਹੜੇ ਕੋਈ ਵੀ ਪਾਰਟੀ ਦਾ ਕੈਂਡੀਡੇਟ ਆ ਉਹਨੂੰ ਤਾਂ ਰਿਕਾਰਡਡ ਕੈਸੇਟ ਉਹਦੇ ਮੂੰਹ ਦੇ ਵਿੱਚ ਪਾ ਦੇਣੀ ਆ ਜਿਹੜੀ ਪਾਰਟੀ ਨੇ ਮਤਲਬ ਗੱਲਬਾਤ ਕਰਨੀ ਆ ਉਹਨੇ ਉਹੀ ਪਾਰਟੀ ਦੀ ਗੱਲ ਰਿਪੀਟ ਕਰਨੀ ਆ ਵਿਗੜੂਗਾ ਤਾਂ ਬੰਦਾ ਤਾਂ ਜੇ ਹੁਣ ਮੇਰੇ ਵਰਗਾ ਨੇ ਤਾਂ ਕਿੰਨੇ ਹੀ ਆਜ਼ਾਦ ਉਮੀਦਵਾਰਾਂ ਨੂੰ ਜਿਤਾਇਆ ਲੁਧਿਆਣੇ ਦੇ ਵਿੱਚ ਵੀ ਆਜ਼ਾਦ ਉਮੀਦਵਾਰ ਜਿੱਤਦੇ ਰਹੇ ਆ ਪਰ ਉਹਨਾਂ ਨੇ ਅਖੀਰ 'ਤੇ ਤਾਂ ਪੱਲਾ ਕਿਸੇ ਪਾਰਟੀ ਦਾ ਹੀ ਫੜਿਆ ਤੁਹਾਨੂੰ ਲੱਗਦਾ ਨਹੀਂ ਵੀ ਲੋਕਾਂ ਨੇ ਵਿਸ਼ਵਾਸ ਕਰਤਾ ਤੁਸੀਂ ਵੋਟਾਂ 'ਚ ਖੜਦੇ ਹੋ ਤੁਹਾਨੂੰ ਲੋਕਾਂ ਨੇ ਵੋਟ ਪਾਈ ਤੁਸੀਂ ਆਜ਼ਾਦ ਹੋ ਗਏ ਇਸ ਤੋਂ ਬਾਅਦ ਤੁਸੀਂ ਅਕਾਲੀਆਂ 'ਚ ਜਾਂਦੇ ਹੋ ਆਮ ਆਦਮੀ ਪਾਰਟੀ 'ਚ ਜਾਂਦੇ ਹੋ ਕਿਸੇ ਪਾਰਟੀ ਦੇ ਵਿੱਚ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਲੱਗਦਾ ਲੋਕਾਂ ਨੇ ਵਿਸ਼ਵਾਸ ਕਰਤਾ ਜੇ ਉਹਨਾਂ ਨੇ ਪਾਰਟੀ ਨੂੰ ਵੋਟ ਪਾਉਣੀ ਤਾਂ ਦੂਜੇ ਬੰਦੇ ਨੂੰ ਪਾ ਸਕਦੇ ਸੀ ਬਿਲਕੁਲ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਦੇਖੋ ਹੁਣ ਪਾਰਟੀਆਂ ਨੇ ਆਪਸ ਦੇ ਵਿੱਚ ਸਮਝੌਤੇ ਕਰ ਲਏ ਹੁਣ ਸ਼੍ਰੋਮਣੀ ਅਕਾਲੀ ਦਲ ਨੇ BSP ਨਾਲ ਸਮਝੌਤਾ ਕਰ ਲਿਆ ਹੁਣ ਜਿਹੜਾ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਬੰਦਾ ਹਲਕਾ ਪੈਲ ਦੇ ਵਿੱਚ ਲੱਗਿਆ ਹੋਇਆ ਠੀਕ ਹੈ ਜੀ ਉਹ ਬੰਦੇ ਦੀ ਤਾਂ ਮਿਹਨਤ ਬੇਕਾਰ ਕਰਦੀ ਨਾ ਪਾਰਟੀਆਂ ਨੇ ਆਪਣੇ ਲੈਵਲ 'ਤੇ ਆਪਣਾ ਫਾਇਦਾ ਸੋਚ ਕੇ ਇਹਨਾਂ ਨੇ ਕੰਪਰੋਮਾਈਜ਼ ਕਰ ਲਿਆ ਪਾਰਟੀਆਂ ਦੇ ਨਾਲ ਬਸਪਾ ਨਾਲ ਹੋਊ ਕੋਈ ਫਾਇਦਾ ਇਹਨਾਂ ਨੂੰ ਅਕਾਲੀ ਦਲ ਨੂੰ ਤੁਸੀਂ ਵੀ ਗਰਾਊਂਡ ਲੈਵਲ 'ਤੇ ਵਿਚਰਦੇ ਹੋਵੋਗੇ ਕਿੰਨੀ ਕੁ ਵੋਟਾਂ ਨੂੰ ਲੱਗਦਾ ਵੀ ਦੁਰਾਹੇ ਦੇ ਵਿੱਚ ਜਾਂ ਹਲਕਾ ਪੈਲ ਦੇ ਵਿੱਚ ਬਸਪਾ ਦੀ ਕਿੰਨੀ ਕੁ ਆਧਾਰ ਹੈ ਉਹਨਾਂ ਦਾ ਬਸਪਾ ਦੀ ਵੋਟ ਤਾਂ ਐਡੀ ਜ਼ਿਆਦਾ ਨਹੀਂ ਹੈ ਪੈਲ ਦੇ ਹਲਕੇ ਦੇ ਵਿੱਚ ਤਕਰੀਬਨ ਹਰ ਸਾਲ ਘੱਟਦੀ ਹਰ ਇਲੈਕਸ਼ਨ ਦੇ ਵਿੱਚ ਘੱਟਦੀ ਹੁੰਦੀ ਹੈ ਕੀ ਲੱਗਦਾ ਇਸ ਗੱਠਜੋੜ ਦਾ ਫਾਇਦਾ ਹੋਏਗਾ ਅਕਾਲੀ ਭੁਗਤਣਗੇ ਅਕਾਲੀਆਂ ਦੇ ਨਾਲ ਜਸਵੀਰ ਸਿੰਘ ਬੀਜੀ ਹੋਰਾਂ ਨਾਲ ਭੁਗਤਣਗੇ ਦੇਖੋ ਜੀ ਅਕਾਲੀ ਤਾਂ ਭੁਗਤਣਗੇ ਕਿਉਂ ਉਹਨਾਂ ਦੀ ਮਜਬੂਰੀ ਆ ਹਰ ਇੱਕ ਪਾਰਟੀ ਦੀ ਜਿਹੜੇ ਬੰਦਿਆਂ ਨੇ ਇਹਨਾਂ ਦੇ ਨਾਲ ਸਮਝੌਤਾ ਕਰਿਆ ਆ BSP ਵਾਲਿਆਂ ਦੇ ਨਾਲ ਉਹਨਾਂ ਨੇ ਵੀ ਕੁਝ ਬਹੁਤ ਸੋਚ ਸਮਝ ਕੇ ਸਮਝੌਤਾ ਕਰਿਆ ਹੋਣਾ ਜੀ ਤੁਸੀਂ ਫਿਰ ਐਤਕੀ ਤੁਸੀਂ ਤੁਹਾਡਾ ਕੀ ਮੂਡ ਆ ਵੀ ਤੁਸੀਂ ਕਿਸ ਪਾਰਟੀ ਨੂੰ ਵੋਟ ਪਾਉਣੀ ਆ ਵੋਟ ਤਾਂ ਪਾਉਣੀ ਪੈਣੀ ਆ ਦੇਖੋ ਗੱਲ ਇਸ ਤਰ੍ਹਾਂ ਜੀ ਵੋਟ ਤਾਂ ਚਲੋ ਆਪਣਾ ਇਹ ਕੰਫੀਡੈਂਸ਼ੀਅਲ ਹੁੰਦੀ ਆ ਜੀ ਠੀਕ ਹੈ ਗੱਲ ਬਾਕੀ ਜਿਹੜੇ ਮੈਂ ਆਪਣੇ ਵਿਚਾਰ ਰੱਖੇ ਨੇ ਉਹ ਤਾਂ ਤੁਸੀਂ ਆਪੇ ਆਈਡੀਆ ਲਾ ਲਓ ਜੀ ਵੀ ਕਿੱਦਾਂ ਦੇ ਮੇਰੇ ਵਿਚਾਰ ਨੇ ਕਿੱਦਾਂ ਦੇ ਅਸੀਂ ਬੰਦੇ ਚਾਹੁੰਦੇ ਹਾਂ ਬਿਲਕੁਲ ਅਸੀਂ ਦਰਾਹੇ ਦੇ ਵਿੱਚ ਆਏ ਸਾਨੂੰ ਲੱਗਿਆ ਕਹਿੰਦੇ ਇੱਥੇ 17 ਤੋਂ 18 ਕੈਂਡੀਡੇਟ ਚੋਣ ਲੜ ਰਹੇ ਨੇਗੇ ਤੁਹਾਡੀ ਵਿਚਾਰਧਾਰਾ ਕਿਸੇ ਨਾਲ ਰਲੀ ਹੈ 17 ਜਾਂ 18 ਕੈਂਡੀਡੇਟਾਂ ਵਿੱਚੋਂ ਕਿਸੇ ਇੱਕ ਨਾਲ ਤੁਸੀਂ ਸੋਚਿਆ ਵੀ ਚਲੋ ਇਹਨਾਂ ਨਾਲ ਵਿਚਾਰਧਾਰਾ ਮਿਲਦੀ ਹੈ ਇਸ ਵਾਰ ਵੋਟ ਇਹਨਾਂ ਨੂੰ ਪਾਓ ਤੁਸੀਂ ਤਾਂ ਚੋਣ ਲੜਨੀ ਨੇਗੀ ਇਸ ਵਾਰ ਹਲੇ ਤਾਂ ਬਹੁਤ ਦਿਨ ਪਏ ਨੇ ਮੂਡ ਬਣ ਸਕਦਾ ਤੁਹਾਡਾ ਉਹਦਾ ਡੇਟ ਲੰਘ ਗਈ ਨਾ ਆਪਾਂ ਕਾਗਜ਼ ਭਰਨ ਦੀ ਤਰੀਕ ਲੰਘ ਚੁੱਕੀ ਹੈ ਨਹੀਂ ਕਾਗਜ਼ ਭਰਨ ਦੀ ਨਹੀਂ ਇਹ ਹਲਕਾ ਹੀ ਰਿਜ਼ਰਵ ਕਰਤਾ ਜਿਹੜਾ ਹਲਕਾ ਪੈਲ ਆ ਇੱਕ ਮੇਰੀ ਇਹ ਵੀ ਮਜਬੂਰੀ ਰਹੀ ਆ ਵੀ ਹਲਕਾ ਪੈਲ ਦੇ ਵਿੱਚ ਮੇਰਾ ਸਾਰਾ ਬੇਸ ਬਣਿਆ ਹੋਇਆ ਇਹ ਹਲਕਾ SC ਰਿਜ਼ਰਵ ਆ ਠੀਕ ਹੈ ਜੀ ਦੂਜੀ ਬੇਨਤੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਵੀ ਕਰਨਾ ਚਾਹੁੰਦਾ ਵੀ ਜਿਹੜਾ ਇੱਕ ਵਾਰ ਹਲਕਾ ਰਿਜ਼ਰਵ ਹੋ ਗਿਆ ਉਹਨੂੰ ਰੋਟੇਸ਼ਨ ਵਾਈਜ਼ ਕਰਨਾ ਚਾਹੀਦਾ ਇਹਨਾਂ ਨੂੰ ਹਰ ਇਲੈਕਸ਼ਨ ਦੇ ਵਿੱਚ ਉਹ ਰੋਟੇਸ਼ਨ ਹੋਣੀ ਚਾਹੀਦੀ ਹੈ ਇਹ ਤਾਂ ਹੁਣ ਇਹਨਾਂ ਨੇ ਪੱਕਾ ਇੱਕ ਪਰਿਵਾਰ ਨੂੰ ਇਹ ਸਮਝ ਲਓ ਵੀ ਕੁਰਸੀ ਸਜਾ ਕੇ ਦਿੱਤੀ ਵੀ ਤੈ 25 ਸਾਲ ਇਸੇ 'ਤੇ ਐਸ਼ ਕਰਨੀ ਆ ਜਿਹੜੇ ਬਾਕੀ ਦੇ ਬੰਦੇ ਨੇ ਠੀਕ ਹੈ ਜੀ ਜਿਹੜੇ ਵਧੀਆ ਤਰੀਕੇ ਦੇ ਨਾਲ ਇਹਨੂੰ
ਰਿਜ਼ਰਵ ਨਾ ਹੁੰਦਾ ਤਾਂ ਤੁਸੀਂ ਚੋਣ ਲੜਨੀ ਸੀ ਇਸ ਵਾਰ? ਮੈਂ 110% ਲੜਨੀ ਸੀਗੀ ਜੀ, ਔਰ ਜਿੰਨੇ ਤਕਰੀਬਨ ਲੋਕਲ ਬੰਦੇ ਹੈਗੇ ਸਾਡੇ ਦਰਾਹੇ ਸ਼ਹਿਰ ਦੇ ਲਾ ਲਓ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਲਾ ਲਓ, ਠੀਕ ਹੈ ਜੀ, ਮੋਸਟਲੀ ਮੈਨੂੰ ਪੂਰੀ ਉਮੀਦ ਆ ਵੀ ਮੈਂ ਉਹ ਬੰਦਿਆਂ ਨੂੰ ਸਾਰਿਆਂ ਨੂੰ ਜੋ ਮਤਲਬ ਮੇਰੇ ਵਿਚਾਰ ਨੇ ਔਰ ਤਕਰੀਬਨ ਇਹ ਲੋਕਾਂ ਦੇ ਵਿਚਾਰ ਹੋ ਸਕਦੇ ਸੀਗੇ। ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਹਲੇ ਕੋਈ ਮੂਡ ਨਹੀਂ ਬਣਾਇਆ, ਤੁਸੀਂ ਕਿਸੇ ਨਾਲ ਸਲਾਹ ਮਸ਼ਵਰਾ ਕਰ ਲਓ, ਉਹਨਾਂ ਨੂੰ ਆਪਣੀ ਵਿਚਾਰਧਾਰਾ ਸੁਣਾਓ, ਹੋ ਸਕਦਾ ਤੁਹਾਡੇ ਨਾਲ ਸਹਿਮਤ ਹੋਣ, ਤੁਸੀਂ ਆਪਦਾ ਪੱਖ ਆਪਣੀ ਸਹਿਮਤੀ ਉਹਨਾਂ ਨੂੰ ਦੇ ਦਿਓ, ਆਪਣਾ ਸਮਰਥਨ ਦੇ ਦਿਓ ਉਹਨਾਂ ਨੂੰ। ਵਿਚਾਰਧਾਰਾ ਦੇਖੋ ਜੀ, ਜਿਹੜੀ ਸਾਡੀ ਵਿਚਾਰਧਾਰਾ ਆ ਉਹ ਤਾਂ ਜਿਹੜੇ ਹੁਣ ਮੰਨ ਲਓ ਕੈਂਡੀਡੇਟ ਜੋ ਵੀ ਖੜੇ ਨੇ, ਹੁਣ ਤਾਂ ਤੁਹਾਡੇ ਨਾਲ ਹਰ ਇੱਕ ਨੇ ਕਹਿ ਦੇਣਾ ਵੀ ਠੀਕ ਆ ਯਾਰ ਅਸੀਂ ਤੇਰੇ ਨਾਲ ਹਾਂ, ਜਿਵੇਂ ਤੁਸੀਂ ਚਾਹੋਗੇ ਉਵੇਂ ਹੋਊਗਾ। ਮਸਲਾ ਤਾਂ ਉਹੀ ਹੈ ਨਾ, MLA ਬਣ ਕੇ ਵਿਗੜ ਜਾਣਾ ਬੰਦੇ ਨੇ, ਕਿਸੇ ਨਾ ਕਿਸੇ ਨਾਲ ਤਾਂ ਸਹਿਮਤੀ ਪ੍ਰਗਟਾਉਣੀ ਪਊ ਨਾ, ਕਿਸੇ ਨੂੰ ਕਿਸੇ ਨਾਲ ਵੋਟ ਤਾਂ ਪਾਉਣੀ ਪੈਣੀ ਹੈਗੀ। ਨਹੀਂ ਵੋਟ ਵੋਟ ਤਾਂ ਬਿਲਕੁਲ ਪਾ ਕੇ ਆਵਾਂਗੇ ਜੀ, ਹਲੇ ਸਾਡੇ ਕੋਲ 20 ਦਿਨ ਨੇ ਇਹਨਾਂ ਨੂੰ ਜਿੰਨੇ ਵੀ ਉਮੀਦਵਾਰ ਨੇ, ਠੀਕ ਹੈ ਜੀ, ਸਾਰੇ ਉਮੀਦਵਾਰਾਂ ਨੂੰ ਚੈੱਕ ਕਰਨ ਦਾ, ਉਮੀਦਵਾਰਾਂ ਦੇ ਵਿਚਾਰਾਂ ਨੂੰ ਜਾਣਨ ਦਾ, ਇਹਨਾਂ ਨੂੰ ਮਿਲਣ ਦਾ, ਠੀਕ ਹੈ ਜੀ। ਸਾਡੇ ਕੋਲ ਹਲੇ ਕਈ ਦਿਨ ਪਏ ਨੇ, ਅਸੀਂ 20 ਤਰੀਕ ਤੱਕ, ਮੈਂ 20 ਤਰੀਕ ਨੂੰ ਇਹ ਸਮਝ ਲਓ ਤੁਸੀਂ ਮਨ ਬਣਾਉਣਾ ਆਪਣਾ, ਪਹਿਲਾਂ ਮੇਰਾ ਕੋਈ ਮਨ ਨਹੀਂ। ਬਿਲਕੁਲ, ਮੈਂ ਤੁਹਾਡੇ ਸਵਾਲ 'ਚ ਹੀ ਲਊਂਗਾ ਕਿ ਇਹ ਐਵੇਂ ਕਿਉਂ ਹੁੰਦਾ ਕਿ ਅਸੀਂ ਅਖੀਰਲੇ ਦਿਨਾਂ ਦੇ ਵਿੱਚ ਅਸੀਂ ਮਨ ਕਿਉਂ ਬਣਾਉਂਦੇ ਹਾਂ? ਅਸੀਂ ਮਨ 5 ਸਾਲਾਂ ਤੋਂ ਕਿਉਂ ਨਹੀਂ ਬਣਾਉਂਦੇ? ਜਦੋਂ ਸਰਕਾਰ ਚੁਣ ਲਈ ਅਸੀਂ ਪਹਿਲਾ ਸਾਲ ਦੇਖਾਂਗੇ, ਦੂਜਾ ਸਾਲ ਦੇਖਾਂਗੇ, ਆਪਾਂ ਨੂੰ ਰਿਜ਼ਲਟ ਮਿਲ ਜਾਣਾ ਵੀ ਇਹ ਬੰਦਾ ਸਾਡੀਆਂ ਗੱਲਾਂ 'ਤੇ ਖਰਾ ਉਤਰਿਆ ਜਾਂ ਨਹੀਂ ਉਤਰਿਆ, ਜੇ ਨਹੀਂ ਉਤਰਿਆ ਤਾਂ ਆਪਾਂ ਮਨ ਬਣਾ ਲਓ ਵੀ ਗਾਹਾਂ ਨੂੰ ਇਹਨੂੰ ਮੌਕਾ ਨਹੀਂ ਦੇਣਾ। ਅਖੀਰਲੇ 5 ਦਿਨਾਂ ਦੇ ਵਿੱਚ ਮਨ ਕਿਉਂ ਬਣਦਾ ਗਾ? ਤੁਹਾਨੂੰ ਕੀ ਲੱਗਦਾ ਵੀ ਉਹ 5 ਦਿਨਾਂ ਦੇ ਵਿੱਚ ਕਿਹੜਾ ਐਸਾ ਜਾਦੂ ਹੋ ਜਾਂਦਾ ਬੰਦੇ ਦਾ ਮਨ ਬਣ ਜਾਂਦਾ ਵੀ ਚਲੋ ਇੱਧਰ ਹੋ ਜਾਈਏ? ਜਿਹੜੇ ਮੈਂ ਤੁਹਾਨੂੰ ਦੱਸਦਾ, ਜਿਹੜੇ ਪਾਰਟੀਆਂ ਵਾਲੇ ਨੇ ਉਹਨਾਂ ਨੇ ਤਾਂ ਪਾਰਟੀਆਂ ਦੇ ਨਾਲੇ ਚੱਲਣਾ ਆ, ਜਿਹੜੇ ਸਾਡੇ ਆਪਣੇ ਨਿੱਜੀ ਵਿਚਾਰ ਨੇ, ਠੀਕ ਹੈ ਜੀ, ਅਸੀਂ ਕੈਂਡੀਡੇਟ ਦੇਖ ਕੇ ਵੋਟ ਪਾਉਣੀ ਆ ਵੀ ਇਹ ਬੰਦਾ ਕਿੱਦਾਂ ਦਾ ਆ, ਇਹ ਕੰਮ ਕਰੂਗਾ ਕਿ ਨਹੀਂ ਕਰੂਗਾ। ਅਸੀਂ ਤਾਂ ਜਿਹੜੇ ਪੁਰਾਣੇ ਨੇ, ਠੀਕ ਹੈ ਜੀ, ਪੁਰਾਣੇ ਬੰਦੇ ਨੂੰ ਹੀ ਪ੍ਰੈਫਰ ਕਰ ਸਕਦਾ ਬੰਦਾ ਵੀ ਇਹਨੇ ਕੰਮ ਕਰਿਆ ਜਾਂ ਨਹੀਂ ਕਰਿਆ। ਜਿਹੜਾ ਨਵਾਂ ਆ ਉਹਨੂੰ ਤਾਂ ਆਪਾਂ ਉਹਦੇ ਵਿਚਾਰਧਾਰਾ ਦੇ ਨਾਲ, ਜਦੋਂ ਉਹਨੇ ਕਾਗਜ਼ ਭਰਤੇ ਆਪਾਂ ਉਦੋਂ ਤੋਂ ਉਹਦੀ ਭੋਗ ਪੜਤਾਲ ਸ਼ੁਰੂ ਹੋਊਗੀ ਆਪਾਂ ਨੂੰ, ਵੀ ਬੰਦਾ ਵੀ ਕਿੱਦਾਂ ਦਾ ਹੈਗਾ ਇਹ, ਕਿੱਦਾਂ ਦੀ ਇਹਦੀ ਇਲਾਕੇ ਦੇ ਵਿੱਚ ਇਹਦੀ ਕਿੱਦਾਂ ਦੀ ਵਿਚਰਦਾ, ਆਪਾਂ ਨੂੰ ਉਦੋਂ ਦੀ ਪਤਾ ਲੱਗ ਜੂਗਾ। ਅਖੀਰਲੇ 5 ਦਿਨ ਦਾ ਲੋੜ ਨਹੀਂ ਪੈਣੀ ਵੀ 5 ਦਿਨਾਂ 'ਚ, ਜਦ ਤਾਂ 5 ਦਿਨਾਂ 'ਚ ਉਹ ਚੀਜ਼ ਹੁੰਦੀ ਆ, ਕਹਿੰਦੇ ਵੀ ਬਾਇਆ ਹੋ ਕੇ ਵੋਟ ਆਊਗੀ, ਸ਼ਰਾਬ ਦੇ ਦਿਓ, ਪੈਸੇ ਦੇ ਦਿਓ, ਜਦ ਤਾਂ 5 ਦਿਨਾਂ 'ਚ ਉਹ ਚੀਜ਼ ਹੋਊਗੀ? ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਜੀ। ਦੇਖੋ, ਜਿਹੜੇ ਵੀ ਹੁਣ ਮੰਨ ਲਓ 18 ਕੈਂਡੀਡੇਟ ਖੜੇ ਨੇ ਪੈਲ ਹਲਕੇ ਤੋਂ, ਜਦੋਂ ਕੋਈ ਵੀ ਕੈਂਡੀਡੇਟ ਆਉਂਦਾ ਆ ਉਹਦੇ ਸਾਨੂੰ 20 ਦਿਨਾਂ ਦੇ ਵਿੱਚ ਲੱਛਣ ਦੇਖਣ ਲੱਗ ਜਾਣਗੇ, ਜੋ ਵੀ ਸਾਡੇ ਕੋਲ ਟਾਈਮ ਹੈਗਾ ਉਹਦੇ ਲੱਛਣ ਦੇਖਣ ਲੱਗ ਜਾਣਗੇ, ਉਹਦੀ ਵਿਚਾਰਧਾਰਾ ਦਾ ਪਤਾ ਲੱਗਣ ਲੱਗ ਜੂ, ਉਹਦੇ ਵਿਚਾਰਾਂ ਦਾ ਪਤਾ ਲੱਗਣ ਲੱਗ ਜੂ। ਜਿੱਦਾਂ ਤੁਸੀਂ ਪਹਿਲਾਂ ਗੱਲ ਕਰੀ ਆ, ਆਜ਼ਾਦ ਬੰਦਾ ਜਿੱਤ ਜਾਂਦਾ ਉਹ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜਾ ਕੇ ਜੁੜ ਜਾਂਦਾ, ਉਹ ਸਾਨੂੰ ਉਹਦੇ ਇਸ ਤਰ੍ਹਾਂ, ਅਸੀਂ ਇਹੀ ਚੀਜ਼ ਕਰਕੇ ਹਲੇ ਕੁਛ ਡਿਸਾਈਡ ਨਹੀਂ ਕਰਦੇ। ਅਸੀਂ ਤਾਂ ਕਿਹੜਾ ਕਿਸੇ ਕੋਲੋਂ ਕੁਛ ਲੈਣਾ, ਨਾ ਸ਼ਰਾਬ ਲੈਣੀ ਆ, ਨਾ ਕੁਛ ਲੈਣਾ ਕਿਸੇ ਕੋਲੋਂ, ਠੀਕ ਹੈ ਨਾ। ਅਸੀਂ ਤਾਂ ਆਪਣੇ ਨਿੱਜੀ ਵਿਚਾਰ ਰੱਖਦੇ ਹਾਂ, ਔਰ ਇੱਕ ਇਲੈਕਸ਼ਨ ਲੜਨ ਦੇ ਤੌਰ 'ਤੇ ਮੇਰਾ ਆਪਣਾ ਜਿਹੜਾ ਨਿੱਜੀ ਤਜਰਬਾ ਉਹ ਇਹ 'ਚ ਇਹੀ ਆ ਵੀ ਬੰਦੇ ਨੂੰ ਪੂਰਾ ਐਨ ਪਰਖ ਕੇ ਵੋਟ ਪਾਉਣੀ ਚਾਹੀਦੀ ਆ। ਬਹੁਤ ਧੰਨਵਾਦ ਸਰ ਸਾਨੂੰ ਸਮਾਂ ਦੇਣ ਲਈ, ਤੁਹਾਡੀਆਂ ਗੱਲਾਂ ਬਹੁਤ ਬਹੁਤ ਚੰਗੀਆਂ ਲੱਗੀਆਂ, ਕਿਉਂਕਿ ਵਿਚਾਰਧਾਰਾ ਬੰਦੇ ਨੂੰ ਪਰਖਣਾ ਬੜਾ ਜ਼ਰੂਰੀ ਹੈ, ਕਿਉਂਕਿ ਪਰਖੇ ਬਿਨਾਂ, ਵਿਚਾਰਧਾਰੇ ਬਿਨਾਂ ਆਪਾਂ ਨੇ ਇੱਕੋ ਹੀ ਆਪਣੇ ਕੋਲ ਕਹਿੰਦੇ ਹਥਿਆਰ ਹੁੰਦਾ ਵੋਟ ਦਾ, ਮਤਦਾਨ, ਆਪਾਂ ਆਪਣੀ ਅਕਲ ਦਾ ਜਿੱਦਾਂ ਕਹਿੰਦੇ ਆਪਾਂ ਉਹਦਾ ਮਤ ਦਾ ਦਾਨ ਕਰਨਾ ਹੁੰਦਾ ਗਾ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਿਲਕੁਲ, ਇਹ ਸਨ ਸਾਡੇ ਨਾਲ ਜੀ ਬਰਜਿੰਦਰ ਸਿੰਘ ਜੀ, ਜੋ ਕਿ ਅਸੀਂ ਅੱਜ ਦਰਾਹਾ ਸ਼ਹਿਰ ਦੇ ਵਿੱਚ ਮੌਜੂਦ ਸੀ, ਇਹਨਾਂ ਨੇ ਵੀ ਚੋਣ ਲੜੀ ਹੈਗੀ। ਅਖੀਰ ਕਹਿ ਸਕਦੇ ਹਾਂ ਕਿ ਚੋਣਾਂ ਸਾਨੂੰ ਬੜੀਆਂ ਸੋਚ ਸਮਝ ਕੇ, ਔਰ ਵੱਡੀ ਗੱਲ ਹੈ ਕਿ ਜਿਹੜੀਆਂ ਅਸੀਂ ਚੋਣਾਂ ਜਿਹੜੀਆਂ ਅਸੀਂ ਵੋਟਾਂ ਪਾਉਣੀਆਂ ਨੇ, ਅਸੀਂ ਆਪਸੀ ਭਾਈਚਾਰੇ ਨੂੰ ਪਹਿਲਾਂ ਰੱਖ ਕੇ ਫਿਰ ਅਸੀਂ ਫਿਰ ਵੋਟਾਂ ਦੇ ਹੁੰਦੇ ਹਾਂ, ਕਿਉਂਕਿ ਅਸੀਂ ਆਪਸ ਵਿੱਚ ਲੜਾਈ ਝਗੜਾ ਜਿਹੜਾ ਉਹ ਨਹੀਂ ਕਰਨਾ, ਆਪਸੀ ਪਿਆਰਕ ਸਾਂਝ ਆ ਜਿਹੜੀ ਉਹ ਜ਼ਰੂਰ ਬਣਾਈ ਰੱਖਣੀ ਹੈਗੀ। ਇਹ ਸਾਡਾ ਪੂਰਨ ਤੌਰ 'ਤੇ ਹੱਕ ਬਣਦਾ ਕਿ ਅਸੀਂ ਕਿਸ ਨੂੰ ਵੋਟ ਪਾਉਣੀ ਹੈਗੀ, ਇਹ ਸਾਡਾ ਆਪਣੀ ਇੱਕ ਨਿੱਜੀ ਰਾਏ ਆ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ BYG TV।